तस्वीर देखो गोल्डन गेट की, जिते बिल्कुल ओपोजिट साइड से इतने फिकी फ्लो वाले वालों कुछ महीने पहले उपराला किया गया सी। कुछ बाणी दी पंक्तियां भी लिखिया हुई ने, पवन गुरु पानी पिता माता तरत महत लाइटा भी जाग दिया सन रात को। इस जगह पर जगमग भी होंगी सी, नशीले पदार्थ साढ़े चुकन का मकसद यही है कि पता चल सके इस जगह पर कोई भी रख रखाव नहीं हो रहा। गुरु के जोड़े शब्द आ वह भी टुट के लथे हुए हैं, कोई भी रख रखाव इस जगह की नहीं की जा रही। तुम जुड़े हो रंगला टीवी के नाल, मैं थोड़े नाल सिमरदीप सिंह। इस वक्त गुरु नगरी अमृतसर के मौजूद है, मेन एंट्रेंस गुरु नगरी की जिथे ये गोल्डन गेट बनया हुआ। सो ये तस्वीर देखो गोल्डन गेट की, जिथे बिल्कुल ओपोजिट साइड से इतने फिकी फ्लो वाले वालों कुछ महीने पहले उपराला किया गया सी। कुछ बाणी दी पंक्तियां भी लिखिया हुई ने, पवन गुरु पानी पिता माता तरत महत। सो बहुत वधिया उपराला किया गया सी इस जगह पर। जो इसकी शुरुआत हुई तो बहुत वधिया चलिया, इस लाइटा भी जाग दिया सन रात को, इस जगह पर जगमग भी होंगी सी। पर हुण जेकर गल कर लिए कुछ समा लंघन तो बाद इस जगह के की हालात है ने, सो एक बार तुम दिखा दें जिस जगह पर बाणी दी यह लाइना लिखिया हुई ने। सो उस जगह पर यह नशीले पदार्थ भी जोड़े वो टिके हुए नज़र आ रहे हैं। तो नशीले पदार्थ साढ़े चुकन का मकसद यही है कि पता चल सके इस जगह पर कोई भी रख रखाव नहीं हो रहा। सो होर भी जेकर मैं गल करा चीज़ा देखने मिलनगियाँ। उस तो बाद जेकर गल कर लिए पवन गुरु, गुरु के जोड़े शब्द आ वह भी टुट के लथे हुए हैं, कोई भी रख रखाव इस जगह की नहीं की जा रही। तो बिल्कुल मैं अपील करूँगा फिकी फ्लो वाले इस जगह का खास ध्यान रखा जाए। जेकर आप कुछ पैसे लगा के अपना जेकर चीज़ बनाई है तो खास करके इसका जरूर ध्यान रखा जाए। आ देख सकते हैं इतने जूठे जोड़े कैन या बोटल आ वह भी डिगिया हुई, होर भी अंदर रख रखाव को लैके गल कर लिए बूटे जिस तरीके पहला साफ सफाई होंगी सी, इसकी कटिंग होंगी सी, वह भी नहीं हूँ तुम इस जगह पर वेखन को मिलेगी। तो उससे अगे जो गल कर लिए इस जगह पर चिड़िया कावं लई पानी वगैरह पाया गया सी, उन्होंने चोगा पाया जाता सी। सो पानी के हालात तुसीं देख लो कि जेडे पंछी आ उन्होंने की पानी पीना ये चो। एक बार तुहानूं मैं ये चो पानी दिखा दिना कि आ पानी के की हालात आ, यह पानी पीणगे। सो ये पानी के विच 36 बीमारियां भी होणगियां, जिहदे करके इन्होंने ये बनाया सीगा कि कई पंछी इस जगह तो सही होणगे, कई पंछी इस जगह तो बच सकणगे, पर जिहड़ियां चिड़िया ये पानी गंदा पी के वह भी मर सकदियां हैगियां ने। उपर खंडा भी बनया होया आ साबत सूरत ये तस्वीर जी तुम देखने को मिलती पी गुरु नगरी के, पर दूजे पास हालात है। सो इतने भाई साहब भी है, उन्होंने असी गलबात कर लें। वीर जी की नाम थोड़ा? अच्छा वीर जी, जिवें हालात बने इस जगह के, इतने बाणी दी लाइना भी लिखिया पवन गुरु पानी पिता माता तरत महत। सो जिवें इस जगह पर गंदगी हैगी बारे की किवें देखते हो? ये सर सफाई तो करते हैं, घा घू हो गया वा फिर दोबारा, तो जिदा उड के आ जाता वो फिर तुम्हें पता ही है गाड़ी जो भी ला। नशीले पदार्थ भी इतने देखने को मिले, कई सिगरट दी डब्बियां पई हुई, होर भी नशीले पदार्थ जो डिगे हुए लगे आ जो भैया मंगते हैं, ये पीते हैं इतने साढ़े सामने पीते हैं, अभी अमृतधारी है तो ये पीते हैं, इतने करते हैं सारे काम कार। सो लगता जिन्होंने ये उपराला किया लागे छागे कोई ग्रिला लगा देनिया चाहिए वा या इदा तो कुछ उपराला किया जाए? छोटी चाहिए है, बाबा जी ने किया तो बहुत वधिया पर रहन नहीं देंदे। आखो आखो साहब इतने छड़िया नहीं, वह लाइटा ही लाइटा भी लै गए हूँ, उधरों तारा सारिया तोड़ती ढक्कन ढुकन लै गए, हम दसो कि चिर दिने ध्यान रख ली का शामी लै जाते आ गए मुड़के 7-8 बजे तो बाद। मैं क्या इतने उन्हें बतेरिया लाइया लाइटा लूटा बड़ी सफाई सफुई की जी, तो मुड़ के इतना ही लै गए अमली उमली पुट के फिर जगाड़ ग्रिला ग्रुला जी। देखा जाए बाणी दी लाइना भी लिखिया हुई है, सो उसको लैके भी काफ़ी माड़ा असर पैंदा है गुरु नगरी के आप रह रहे हैं। इदा जेकर लोग ही इदा करनगे फिर किवें आप चले? हाँ जी इस तरह ही लई जाते खेल करके सफाई सफुई करते हैं जी, तो इस तरह ही लोग जो ला लू के जाते हैं जी, तो फिर पुट के लै जाते हैं। बिल्कुल इन्होंने वालों कार्ड बनाया लाइटा लूटा लाइया ही उन्होंने जी, ये सारिया इतना ही अमली उमली पुट के घर घर लै गए। बिल्कुल कह सकते हैं कि जेडे लोग नशे की तोड़ जिन्होंने वजदी है इस जगह तो समान ला के लै जाते हैं। फिकी फ्लो वाले उपराला तो वधिया किया, पर इस गुरु नगरी के जिन्होंने नशे की तोड़ वजदी है या कह सकते हैं नशीले पदार्थ आ
ਉਹ ਇਸ ਜਗ੍ਹਾ 'ਤੇ ਦੇਖਣ ਨੂੰ ਮਿਲਦੇ ਪਏ। ਪਰ ਫਿੱਕੀ ਫਲੋ ਵਾਲਿਆਂ ਦੀ ਵੀ ਇੱਕ ਅਣਗਹਿਲੀ ਆ, ਇਸ ਜਗ੍ਹਾ 'ਤੇ ਪਾਣੀ ਦੇਖ ਲਓ ਕਿੰਨਾ ਗੰਦਾ ਪਿਆ ਆ। ਮੇਰੇ ਖਿਆਲ ਇਹ ਬਰਸਾਤਾਂ ਦਾ ਹੀ ਪਾਣੀ ਆ ਜਿਸ ਦੇ ਉੱਪਰ ਮੱਛਰ ਵੀ ਤੈਰਦੇ ਪਏ ਆ। ਇਹ ਗੰਦਾ ਪਾਣੀ ਹੈ ਜਿਹਨਾਂ ਨਾਲ ਕਈ ਬਿਮਾਰੀਆਂ ਜਿਹੜੀਆਂ ਉਹ ਫੈਲ ਸਕਦੀਆਂ। ਦੂਸਰੇ ਪਾਸੇ ਦੇਖੋ, ਇਸ ਜਗ੍ਹਾ ਤੋਂ ਕਹਿੰਦੇ ਤਾਰਾਂ ਵੀ ਪੁੱਟ ਕੇ ਲੈ ਗਏ ਆ, ਇੱਥੇ ਲਾਈਟਾਂ ਵੀ ਲੱਗੀਆਂ ਸੀ ਇਸ ਦੇ ਵਿੱਚ, ਉਹ ਵੀ ਚੀਜ਼ਾਂ ਜਿਹੜੀਆਂ ਪੁੱਟ ਕੇ ਲੈ ਚੁੱਕੇ ਹੋਏ ਆ। ਲੋਕ ਨਸ਼ੇ ਦੇ ਇੰਨੇ ਕਾਦੀ ਨੇ ਕਿ ਕੋਈ ਵੀ ਚੀਜ਼ ਇਸ ਜਗ੍ਹਾ ਤੋਂ ਨਹੀਂ ਛੱਡੀ। ਸੋ ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਹੈਗੀ ਹੈ, ਜੇਕਰ ਗੁਰੂ ਨਗਰੀ ਦੇ ਵਿੱਚ ਰਹਿ ਕੇ ਤੁਹਾਨੂੰ ਇਹ ਚੀਜ਼ਾਂ ਇੱਦਾਂ ਦੇਖਣ ਨੂੰ ਮਿਲਣਗੀਆਂ ਤਾਂ ਸਾਨੂੰ ਇਸ ਦੀ ਰੱਖ ਰਖਾਵ ਕਰਨੀ ਖੁਦ ਦਾ ਫਰਜ਼ ਬਣਦਾ ਆ। ਤਾਂ ਫਿੱਕੀ ਫਲੋ ਵਾਲਿਆਂ ਨੂੰ ਵੀ ਇੱਕ ਅਪੀਲ ਆ ਕਿ ਇਸ ਜਗ੍ਹਾ ਦਾ ਪ੍ਰੋਪਰ ਸੋਚਿਆ ਜਾਵੇ, ਇਸ ਦੇ ਲਾਗੇ ਛਾਗੇ ਗਰੀਲਾਂ ਲਗਾ ਦਿੱਤੀਆਂ ਜਾਣ ਜਾਂ ਹਰੀ ਨੈੱਟ ਹੁੰਦੀ ਆ ਇੱਕ, ਉਹ ਲਗਾ ਦਿੱਤੀ ਜਾਵੇ। ਸੋ ਇਸ ਜਗ੍ਹਾ ਦਾ ਖਾਸ ਧਿਆਨ ਉਹ ਰੱਖਿਆ ਜਾਣਾ ਚਾਹੀਦਾ ਹੈਗਾ ਆ, ਕਿਉਂਕਿ ਅੱਜ ਤੋਂ 15-20 ਦਿਨ ਪਹਿਲਾਂ ਜੇਕਰ ਗੱਲ ਕਰਾਂ ਤਾਂ ਇਸ ਜਗ੍ਹਾ ਤੋਂ ਜਦੋਂ ਆਪਾਂ ਲੰਘ ਰਹੇ ਸੀਗੇ ਤਾਂ ਉਦੋਂ ਵੀ ਇਹੀ ਹਾਲਾਤ ਸੀਗੇ। ਆਪਾਂ ਸੋਚਿਆ ਸੀਗਾ ਕਿ ਚਲੋ ਕੁਛ ਟਾਈਮ ਬਾਅਦ ਸਹੀ ਹੋ ਜਾਏਗਾ, ਪਰ ਨਹੀਂ, ਅੱਜ 15-20 ਦਿਨ ਬਾਅਦ ਵੀ ਇਸ ਜਗ੍ਹਾ 'ਤੇ ਆ ਕੇ ਜਦੋਂ ਦੇਖਦੇ ਪਏ ਹੈਗੇ ਹਾਂ। ਸੋ ਇਹ ਹਾਲ ਉੱਦਾਂ ਦੇ ਉੱਦਾਂ ਹੀ ਨੇ। ਬੀੜੀਆਂ ਦੀਆਂ ਡੱਬੀਆਂ ਜਿਹੜੀਆਂ ਹੁੰਦੀਆਂ ਆ ਉਹ ਪਾਣੀ ਦੀ ਤੁੱਕ ਲਾ ਕੇ ਡਿੱਗੀਆਂ ਹੋਈਆਂ ਨੇ। ਹੋਰ ਵੀ ਜੇਕਰ ਹਾਲਾਤ, ਹਾਂਜੀ ਭਾਅ ਜੀ ਕੀ ਆ? ਆਹ ਮੰਗਣ ਵਾਲੇ ਜਿਹੜੇ ਹੈਗੇ ਨਾ, ਇਹ ਸਮਾਨ ਖੇਡ ਖੇਡ ਕੇ ਲਈ ਜਾਂਦੇ ਇੱਥੋਂ। ਆਹ ਜਿਹੜੇ ਇੱਥੇ ਗੱਡੀਆਂ ਸਾਫ਼ ਕਰਦੇ ਆ, ਮੇਰੀ ਸਾਹਮਣੇ ਦੁਕਾਨ ਆ, ਮੈਂ ਬੜਾ ਕੁਛ ਵੇਖਣ ਡਿਆ ਇੱਥੇ। ਇਹ ਕੋਈ ਡੱਕਦਾ ਨਹੀਂ, ਕੋਈ ਪੁਲਿਸ ਹੱਥ ਨਹੀਂ ਪਾਉਂਦੀ ਇਹਨਾਂ ਨੂੰ, ਕੁਛ ਨਹੀਂ ਕਰਦੀ ਪੁਲਿਸ, ਫੜਦੀ ਵੀ ਨਹੀਂ, ਕਹਿੰਦੀ ਵੀ ਨਹੀਂ ਕੁਛ ਪੁਲਿਸ। ਮੈਂ ਭਾਅ ਜੀ ਇੱਥੇ ਰਾਤ ਦਿਨ ਮੇਰੇ ਇੰਨਾ ਕੁਛ ਆ, ਕੋਕਾ ਕੋਲ ਵਾਲਿਆਂ ਲਾ ਕੇ ਗਏ ਆ, ਉਹਨਾਂ ਦਾ ਕੋਈ ਕੱਖ ਨਹੀਂ ਰਹਿਣ ਦਿੱਤਾ ਇਹਨਾਂ। ਦੇਖਿਆ ਫਿੱਕੀ ਫਲੋ ਨੇ ਕਾਫੀ ਵਧੀਆ ਉਪਰਾਲਾ ਕੀਤਾ ਸੀਗਾ, ਕਾਫੀ ਸੋਹਣਾ ਲੱਗਦਾ ਸੀ ਰਾਤ ਨੂੰ, ਜਗਮਗ ਵੀ ਹੁੰਦੀ ਸੀ ਇਸ ਜਗ੍ਹਾ ਤੇ, ਪਤਾ ਲੱਗਦਾ ਸੀ ਜਦੋਂ ਕੋਈ ਗੁਰੂ ਨਗਰੀ 'ਚ ਆ ਰਿਹਾ ਆ। ਸਾਰੀਆਂ ਲਾਈਟਾਂ ਲੂਟਾਂ ਤੋੜਤੀਆਂ ਇਹਨਾਂ ਮੰਗਣ ਵਾਲਿਆਂ, ਆ ਜਿਹੜੇ ਮੰਗਣ ਵਾਲੇ ਮੰਗਦੇ ਗੱਡੀਆਂ ਗੁੱਡੀਆਂ ਸਾਫ਼ ਕਰਦੇ ਜਿਹੜੇ, ਇਹਨਾਂ ਭਾਅ ਜੀ ਬੇੜਾ ਕਰਕੇ ਕਰਤਾ ਚਾਹੁੰਦਾ, ਇਹ ਕੋਈ ਚੀਜ਼ ਨਹੀਂ ਰਹਿਣ ਦੇਣ ਦੇ। ਗੰਦ ਪਾਇਆ ਹੋਇਆ ਇਹਨਾਂ, ਇੰਨਾ ਗੰਦ ਪਾਇਆ, ਕੋਈ ਪੁਲਿਸ ਨਹੀਂ ਡੱਕਦੀ, ਕੋਈ ਕਹਿੰਦੀ ਕੋਈ ਨਹੀਂ ਪੁਲਿਸ ਇਹਨਾਂ ਨੂੰ। ਇਹ 2-2 ਹਜ਼ਾਰ 3-3 ਹਜ਼ਾਰ ਰੁਪਇਆ ਰੋਜ਼ ਕਮਾਉਣ ਡਏ ਆ, ਕੋਈ ਡੱਕਦਾ ਹੀ ਕੋਈ ਨਹੀਂ ਪੁਲਿਸ ਵਾਲਾ। ਮੈਂ 2-3 ਵਾਰੀ ਦਰਖਾਸ਼ਾਂ ਦਿੱਤੀਆਂ ਆ, ਮੈਂ 2-3 ਵਾਰੀ ਦਰਖਾਸ਼ਾਂ ਦਿੱਤੀਆਂ, ਮੈਨੂੰ ਵੀ ਕੋਈ ਇਤਨਾ ਹੀ ਟਾਲ ਦਿੱਤਾ ਇਹਨਾਂ, ਵੀ ਫੜਦੇ ਆ ਕਰਦੇ ਆ, ਚਲੋ ਦਬਕਾ ਮਾਰਦੇ ਹੋ, ਫਿਰ ਗੇੜਾ ਦੇ ਕੇ ਉਹ ਭਕਾਨੇ ਵੇਚਦਾ ਪਿਆ, ਕੋਈ ਡੱਕਦਾ ਹੀ ਕੋਈ ਨਹੀਂ ਆ। 7 ਲੱਖ ਰੁਪਇਆ ਉਹਨੇ ਇੱਥੇ ਇਕੱਠਾ ਕੀਤਾ, ਇਤਨਾ ਕਿਸੇ ਦਾ ਮੋਬਾਈਲ ਖੋਂਦਾ, ਕਿਸੇ ਦੀ ਕੋਈ ਚੀਜ਼ਾਂ ਖੋਂਦਾ, ਕੋਈ ਡੱਕਦਾ ਹੀ ਕੋਈ ਨਹੀਂ ਪਿਆ। ਅੱਛਾ, ਤੇ ਵਾਰਦਾਤਾਂ ਵੀ ਹੁੰਦੀਆਂ ਬੜੀਆਂ? ਇੱਥੇ ਰਾਤ ਪੈ ਜਾਂਦੀ ਆ, ਕਿਸੇ ਦੇ ਸ਼ਾਮਾਂ ਪੈ ਜਾਂਦੀਆਂ, ਰਾਤ 8-9 ਵੱਜ ਜਾਂਦੇ ਆ, ਇੱਕ ਦੂਜੇ ਦੇ ਮੋਬਾਈਲ ਖੋਣ ਤੱਕ ਜਾਂਦੇ ਆ, ਯਾਤਰੂ ਕਈ ਆਉਂਦੇ ਆ ਦੁਕਾਨ 'ਤੇ ਮੇਰੀ 'ਤੇ ਖਲੋ ਜਾਂਦੇ ਆ। ਭਾਅ ਜੀ ਤੁਹਾਨੂੰ ਪਤਾ ਸਹਾਰਾ ਤਾਂ ਦੇਣਾ ਹੀ ਪੈਂਦਾ, ਕੋਲ ਸਾਰਾ ਲਾਗੇ ਦੇਈਦਾ ਆ, ਕੋਈ ਪੁਲਿਸ ਵਾਲਾ ਨਹੀਂ ਹੱਥ ਪਾਉਣ ਡਿਆ। ਉਹ ਪੁਲਿਸ ਵਾਲੇ ਕਹਿੰਦੇ ਸਾਡੀ ਨੌਕਰੀ ਦਾ ਸਵਾਲ ਆ, ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਭਗਵੰਤ ਮਾਨ ਨੇ ਡੱਕਿਆ ਹੋਇਆ ਵੀ ਕਿਸੇ ਨੂੰ ਤੁਸੀਂ ਹੱਥ ਨਹੀਂ ਪਾਉਣਾ ਹੈਗਾ। ਉਹ ਕਹਿੰਦੇ ਅਸੀਂ ਆਪਣੀ ਨੌਕਰੀ ਕਰਦੇ, ਸਾਨੂੰ ਕੀ ਲੋੜ, ਸਾਡੇ ਭਾਵੇਂ ਜੋ ਕੁਛ ਮਰਜ਼ੀ ਹੁੰਦੀ ਆ। ਆਹ ਗੱਲ ਹੋਣ ਦੀ ਚਾਹੋਂ ਦੇ ਵਿੱਚ ਤਾਂ ਬਿਲਕੁਲ ਇਹ ਹਾਲਾਤ ਤੁਸੀਂ ਖੁਦ ਮੂੰਹੋਂ ਸੁਣੇ ਆ ਕਿ ਰਾਤ ਨੂੰ 8-9 ਵਜੇ ਤੋਂ ਬਾਅਦ ਇਸ ਜਗ੍ਹਾ 'ਤੇ ਕੀ ਹਾਲਾਤ ਬਣ ਜਾਂਦੇ ਆ, ਪਰ ਗੁਰੂ ਨਗਰੀ ਦੇ ਵਿੱਚ ਇੱਦਾਂ ਹੋ ਰਿਹਾ ਆ। ਮੈਂ ਕਹਿੰਦਾ ਪ੍ਰਸ਼ਾਸਨ ਨੂੰ ਇਸ ਦੇ ਉੱਪਰ ਜ਼ਰੂਰ ਧਿਆਨ ਦੇਣਾ ਚਾਹੀਦਾ ਆ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਇਹ ਬਣਦੇ ਜਾ ਰਹੇ ਆ, ਆਈ ਥਿੰਕ ਇਸ ਜਗ੍ਹਾ ਤੋਂ ਸਾਰਾ ਕੁਛ ਪੁੱਟ ਕੇ ਲੈ ਕੇ ਜਾ ਸਕਦੇ ਹੋ। ਹਲੇ ਪ੍ਰਸ਼ਾਸਨ ਦਾ ਡਰ ਕਹਿ ਸਕਦੇ ਹਾਂ ਕਿ ਜਿਹੜਾ ਇੰਨਾ ਕੁਛ ਨਹੀਂ ਲੈ ਕੇ ਗਏ, ਛੋਟੀਆਂ ਮੋਟੀਆਂ ਚੀਜ਼ਾਂ ਲੈ ਕੇ ਜਾ ਰਹੇ ਆ, ਆਹ ਲਾਈਟਾਂ ਹੋ ਗਈਆਂ ਜਾਂ ਤਾਰਾਂ ਹੋ ਗਈਆਂ, ਹੋਰ ਨਿੱਕੀਆਂ ਮੋਟੀਆਂ ਚੀਜ਼ਾਂ ਜਿਹੜੀਆਂ ਇੱਥੇ ਜਾਨਵਰਾਂ ਵਾਸਤੇ ਰੱਖੀਆਂ ਸੀ, ਪਾਣੀ ਪੀਣ ਨੂੰ ਉਹਨਾਂ ਵਾਸਤੇ ਪਤੀਲੇ, ਛੋਟੀਆਂ ਛੋਟੀਆਂ ਪਤੀਲੀਆਂ ਰੱਖੀਆਂ ਸੀ, ਉਹ ਵੀ ਇਸ ਜਗ੍ਹਾ ਤੋਂ ਚੋਰੀ ਹੋ ਰਹੀਆਂ ਆ। ਪਰ ਇਹ ਹਾਲਾਤ ਇਸ ਜਗ੍ਹਾ 'ਤੇ ਬਣੇ ਹੋਏ ਆ। ਫਿੱਕੀ ਫਲੋ ਵਾਲਿਆਂ ਨੂੰ ਵੀ ਅਪੀਲ ਕਰੂੰਗਾ ਅਤੇ ਪ੍ਰਸ਼ਾਸਨ ਨੂੰ ਵੀ ਅਪੀਲ ਕਰੂੰਗਾ ਅਤੇ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਵੀ ਅਪੀਲ ਕਰਾਂਗਾ, ਜੇਕਰ ਆਪਾਂ ਇਸ ਜਗ੍ਹਾ ਤੋਂ ਲੰਘ ਰਹੇ ਹਾਂ ਥੋੜ੍ਹਾ ਗੰਦਗੀ ਦਾ ਵੀ ਧਿਆਨ ਰੱਖਿਆ ਜਾਵੇ। ਇਸ ਜਗ੍ਹਾ 'ਤੇ ਜੇਕਰ ਗੰਦਗੀ ਆ ਤਾਂ ਉਸ ਕੁਛ ਚੀਜ਼ਾਂ ਨੂੰ ਆਪਾਂ ਚੁੱਕ ਕੇ ਸਾਈਡ 'ਤੇ ਕਰ ਦਈਏ ਤਾਂ ਸ਼ਾਇਦ ਕੁਛ ਵੀ ਨਹੀਂ ਉਹਦੇ 'ਚ ਸਾਡਾ ਘਸ ਜੂਗਾ। ਇੱਕ ਸੇਵਾ ਸਮਝ ਕੇ ਆਪਾਂ ਜੇ ਨਿਭਾ ਲਈਏ ਤਾਂ ਬਹੁਤ ਵੱਡੀ ਗੱਲ ਹੈਗੀ ਆ। ਸੋ ਫਿੱਕੀ ਫਲੋ ਨੂੰ ਵੀ ਅਪੀਲ ਆ ਇਸ ਜਗ੍ਹਾ ਦੀ ਰੱਖ ਰਖਾਵ ਜਿਹੜੀ ਉਹ ਚੰਗੇ ਤਰੀਕੇ ਨਾਲ ਕੀਤੀ ਜਾਵੇ ਇਸ ਜਗ੍ਹਾ 'ਤੇ, ਚਾਹੇ ਗਰੀਲਾ ਲਾ ਕੇ ਕੀਤੀ ਜਾਵੇ ਜਾਂ ਤੁਹਾਡੇ ਵੱਲੋਂ ਕੋਈ ਇੱਥੇ ਸਿਕਿਉਰਿਟੀ ਗਾਰਡ ਜਿਹੜਾ ਉਹ ਲਗਾ ਦਿੱਤਾ ਜਾਵੇ ਤਾਂ ਜੋ ਇਸ ਜਗ੍ਹਾ ਦਾ ਖਿਆਲ ਰੱਖਿਆ ਜਾਵੇ, ਕਿਉਂਕਿ ਇਹ ਬਾਣੀ ਦੀਆਂ ਜਿਹੜੀਆਂ ਲਾਈਨਾਂ ਆ ਉਸ ਦੇ ਉੱਪਰ ਕਾਫੀ ਸਵਾਲ ਉੱਠਣਗੇ ਬਾਅਦ 'ਚੋਂ ਕਿ ਬੇਇੱਜ਼ਤੀ ਹੁੰਦੀ ਆ ਜਾਂ ਇੱਦਾਂ ਹੁੰਦਾ ਆ। ਸੋ ਇਸ ਕਰਕੇ ਅਸੀਂ ਰੱਖ ਰਖਾਵ ਜਿਹੜੀ ਆ ਉਹ ਜ਼ਰੂਰੀ ਹੈਗੀ ਆ। ਜੁੜੇ ਰਹੋ ਰੰਗਲਾ ਟੀਵੀ ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ ਅੰਮ੍ਰਿਤਸਰ।